ਦੋਸਤੋ ਨਿਊਜ਼ੀਲੈਂਡ ਦਾ ਨਾਂ ਲੈਂਦੇ ਸਾਰ ਹੀ ਅੱਖਾਂ ਅੱਗੇ ਹਰਿਆਲੀ, ਸ਼ੁੱਧ ਹਵਾ ਤੇ ਸਾਫ਼ ਪਾਣੀ ਇਹ ਤਾਂ ਆਪਣੇ ਦਿਮਾਗ 'ਚ ਆਉਂਦਾ ਨਾਲ ਅਸੀਂ ਨਿਊਜ਼ੀਲੈਂਡ ਜਾ ਕੇ ਆਪਣੇ ਜਿਹੜੇ ਸੁਪਨੇ ਪੂਰੇ ਕਰ ਸਕਦੇ ਹਾਂ, ਉਹਦੇ ਬਾਰੇ ਅਸੀਂ ਸੁਪਨੇ ਜਿਹੜੇ ਆ ਬਣਾਉਣੇ ਦਿਮਾਗ 'ਚ ਆਪਣੇ ਸ਼ੁਰੂ ਕਰ ਦਿੰਦੇ ਹਾਂ। ਸੋ ਅੱਜ ਇਸ ਨਿਊਜ਼ੀਲੈਂਡ ਬਾਰੇ ਆਪਾਂ ਤੁਹਾਨੂੰ ਨਾ ਅਣਕਹੇ ਤੱਤ ਜਿਹੜੇ ਆ ਜੋ ਕਿਸੇ ਨੇ ਅੱਜ ਤੱਕ ਤੁਹਾਡੇ ਸਾਹਮਣੇ ਪੇਸ਼ ਨਹੀਂ ਕੀਤੇ, ਸੋ ਉਹ ਆਪਾਂ ਪੇਸ਼ ਕਰਨ ਜਾ ਰਹੇ ਹਾਂ ਕਿ ਨਿਊਜ਼ੀਲੈਂਡ ਕਿਉਂ ਜਿਹੜੇ ਲੋਕ ਵਾ ਲੱਖਾਂ ਦੀ ਤਾਦਾਦ 'ਚ ਆਸਟ੍ਰੇਲੀਆ ਮੂਵ ਹੋ ਰਹੇ, ਨਿਊਜ਼ੀਲੈਂਡ ਖਾਲੀ ਹੋ ਰਿਹਾ ਵਾ। ਸੋ ਇਹ ਵੀਡੀਓ ਤੁਹਾਡੇ ਵਾਸਤੇ ਦੇਖਣੀ ਬਹੁਤ ਅਹਿਮ ਤੇ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਨਿਊਜ਼ੀਲੈਂਡ ਵਿੱਚ ਨਵੇਂ-ਨਵੇਂ ਆਏ ਆ ਜਾਂ ਆਉਣ ਦਾ ਪਲਾਨ ਕਰ ਰਹੇ ਆ, ਤਾਂ ਇਹ ਜਾਣਕਾਰੀ ਤੁਹਾਡੇ ਲਈ ਕਾਫੀ ਲਾਭਦਾਇਕ ਸਾਬਤ ਹੋਵੇਗੀ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਗੱਲ ਕਰਦੇ ਹਾਂ ਨਿਊਜ਼ੀਲੈਂਡ ਬਾਰੇ। ਨਿਊਜ਼ੀਲੈਂਡ ਇੱਕ ਐਗਰੀਕਲਚਰ ਬੇਸਡ ਕੰਟਰੀ ਆ। ਇਸ ਤੇ ਬਹੁਤੇ ਲੋਕ ਜੌਬ ਕਰਦੇ ਆ ਜਾਂ ਛੋਟੇ-ਮੋਟੇ ਆਪਣੇ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਆ। ਪਰ ਕੋਵਿਡ ਤੋਂ ਬਾਅਦ ਹਰ ਪ੍ਰਤੀ ਦਿਨ ਜਿਹੜੀ ਮਹਿੰਗਾਈ ਵੱਧ ਰਹੀ ਆ, ਸਰਕਾਰ ਵੱਲੋਂ ਅਸਮਰੱਥ ਜਿਹੜੀ ਰਹੀ ਆ ਇਸ ਤੇ ਕਾਬੂ ਪਾਉਣ ਵਾਸਤੇ, ਜਿਹਦੇ ਕਰਕੇ ਡਾਲਰ ਥੱਲੇ ਨੂੰ ਡਿੱਗਦਾ ਜਾ ਰਿਹਾ ਵਾ ਤੇ ਉਹਦੇ ਬਹੁਤ ਸਾਰੇ ਆਰਥਿਕ ਕਾਰਨ ਵੀ ਨੇ। ਪਰ ਆਪਾਂ ਗੱਲ ਕਰਾਂਗੇ ਜਿਹੜੇ ਆਮ ਲੋਕਾਂ ਦੀ ਜ਼ਿੰਦਗੀ ਦੇ ਬਾਰੇ। ਸੋ ਇਹ ਗੱਲ ਜਿਹੜੀ ਆ ਤੱਤਾਂ ਦੇ ਆਧਾਰ ਤੇ ਸਾਰਾ ਤੇ ਬਹਿੰਦੀ ਆ ਤੇ ਇਹੋ ਜਿਹੇ ਲੱਖਾਂ ਹੋਰ ਕੀਵੀਜ਼ ਦੀ ਜਿਹੜੇ ਮੂਵ ਕਰ ਗਏ ਆਸਟ੍ਰੇਲੀਆ ਨੂੰ। ਦੋਸਤੋ ਸਾਰਿਆਂ ਨਾਲ ਜਦੋਂ ਮੇਰੀ ਗੱਲ ਹੋਈ ਆ ਤੇ ਸਾਰਿਆਂ ਨੇ ਦੱਸਿਆ ਕਿ ਅਸੀਂ ਹਰ ਪ੍ਰਤੀ ਦਿਨ ਆਪਣੀ ਸੇਵਿੰਗ ਜਿਹੜੀ ਆ ਕੰਟਰੋਲ ਕਰ ਰਹੇ ਸੀ, ਤਾਂ ਕਿ ਅਸੀਂ ਆਪਣੇ ਵੀਕਲੀ ਜਿਹੜੇ ਐਕਸਪੈਂਸ ਵਾ ਕਵਰ ਕਰ ਸਕੀਏ। ਪਰ ਇੱਕ ਦਿਨ ਇਹ ਜਿਹਾ ਆਇਆ ਕਿ ਅਸੀਂ ਆਪਣੇ ਆਮ ਚੀਜ਼ਾਂ ਜੋ ਕਿ ਘਰੇਲੂ ਵਸਤਾਂ ਵਾ, ਗਰੋਸਰੀ, ਉਸ ਨੂੰ ਵੀ ਪੂਰਾ ਕਰਨ 'ਚ ਅਸਮਰੱਥ ਹੋ ਰਹੇ ਆ। ਕਾਰਨ ਤਨਖਾਹ ਕਹਿੰਦੇ ਉਨੀ ਹੀ ਹੈ, ਪਰ ਖਰਚੇ ਜਿਹੜੇ ਆ, ਮਹਿੰਗਾਈ ਆ, ਉਹ ਵੱਧ ਰਹੀ ਆ। ਤੇ ਇਹੀ ਜਿਹੜਾ ਹਾਲ ਬਿਨ ਉਹ ਵੀ ਸਾਂਝਾ ਕੀਤਾ ਉਸਨੇ ਮੇਰੇ ਨਾਲ। ਤੇ ਉਹਦਾ ਕਹਿਣਾ ਹੈ ਕਿ ਅਸੀਂ ਜਿੰਨੀ ਦੂਰ ਮਾਰਕੀਟ ਤੋਂ ਹੁੰਦੇ ਤੇ ਉਨੀ ਸੇਵਿੰਗ ਕਰ ਪਾਉਂਦੇ, ਪਰ ਕੁਝ ਵਸਤਾਂ ਜਿਹੜੀਆਂ ਵਾ ਘਰੇਲੂ ਰੋਜ਼ਮਰਾ ਦੀਆਂ ਜ਼ਿੰਦਗੀ 'ਚ ਵਰਤੋਂ ਵਾਲੀਆਂ, ਜਦੋਂ ਅਸੀਂ ਉਹ ਵੀ ਲੈਣ 'ਚ ਅਸਮਰੱਥ ਹੋ ਗਏ ਤਾਂ ਅਸੀਂ ਨਿਰਣਾ ਕਰ ਲਿਆ ਕਿ ਅਸੀਂ ਇੱਥੋਂ ਨਿਊਜ਼ੀਲੈਂਡ ਤੋਂ ਮੂਵ ਕਰ ਜਾਣਾ। ਕਿਉਂਕਿ ਇੰਨੀ ਮਹਿੰਗਾਈ ਦੇ ਨਾਲ ਜਿੱਥੇ ਅਸੀਂ ਆਪਣੇ ਰੋਜ਼ਮਰਾ ਦੇ ਖਰਚੇ ਪੂਰੇ ਨਹੀਂ ਕਰ ਪਾਵਾਂਗੇ, ਉੱਥੇ ਘਰ ਲੈਣਾ ਤਾਂ ਦੂਰ ਦੀ ਗੱਲ। ਨਿਊਜ਼ੀਲੈਂਡ ਰੈਂਟ ਲੋੜ ਤੋਂ ਜ਼ਿਆਦਾ ਵੱਧ ਗਏ ਨੇ। ਘਰ ਲੈਣਾ ਤਾਂ ਦੂਰ ਦੀ ਗੱਲ ਆ, ਉਸ ਬਾਰੇ ਸੋਚਣਾ ਵੀ ਸਾਨੂੰ ਇੱਕ ਖੌਫਨਾਕ ਸੁਪਨੇ ਵਾਂਗੂ ਲੱਗੇਗਾ, ਕਿਉਂਕਿ ਘਰਾਂ ਦੀ ਆਸਮਾਨ ਛੂੰਹਦੀਆਂ ਕੀਮਤਾਂ ਆਮ ਬੰਦੇ ਦੇ ਵੱਸੋਂ ਤੋਂ ਬਾਹਰ ਆ ਤੇ ਹਾਈ ਜਿਹੜੇ ਇੰਟਰਸਟ ਆ ਬੈਂਕਾਂ ਦੁਆਰਾ ਵਿਆਜ ਲਾਏ ਜਾਂਦੇ, ਤੇ ਉਹ ਬੰਦਾ ਆਪਣੀ ਜੋ ਕਮਾਈ ਆ ਇਸ ਵੇਲੇ ਕਰ ਰਿਹਾ ਵਾ, ਬੰਦਾ ਵੀਕਲੀ 800 ਤੋਂ ਲੈ ਕੇ ਜੋ 1200 ਆਮ ਕੀ ਵੀ ਜਿਹੜਾ ਕਮਾ ਰਿਹਾ ਵਾ ਵੀਕ ਦਾ, ਤੇ ਉਹ ਇਹ ਖਰਚੇ ਪੂਰੇ ਨਹੀਂ ਕਰ ਪਾਏਗਾ। ਦੋਸਤੋ ਇੱਕ ਆਪਾਂ ਝਾਤ ਮਾਰੀਏ ਆਸਟ੍ਰੇਲੀਆ ਵੱਲ ਵੀ ਕਿ ਨਿਊਜ਼ੀਲੈਂਡ ਤੋਂ ਲੋਕੀ ਕਿਉਂ ਮੂਵ ਕਰ ਗਏ ਲੱਖਾਂ ਦੀ ਤਾਦਾਦ 'ਚ ਆਸਟ੍ਰੇਲੀਆ ਨੂੰ, ਜੋ ਕਿ ਹੱਲੇ ਵੀ ਜਾਰੀ ਆ ਮਾਈਗ੍ਰੇਸ਼ਨ। ਉਹਦਾ ਸਭ ਤੋਂ ਪਹਿਲਾਂ ਵੱਡਾ ਕਾਰਨ ਹੈ ਸੈਲਰੀ, ਕਿਉਂਕਿ ਸੈਲਰੀ ਜਿਹੜੀ ਆ ਆਸਟ੍ਰੇਲੀਆ 'ਚ 5 ਗੁਣਾ ਜ਼ਿਆਦਾ ਵਾ ਨਿਊਜ਼ੀਲੈਂਡ ਨਾਲੋਂ, ਜਿਹਦੇ ਕਰਕੇ ਬੰਦਾ ਆਰਾਮ ਨਾਲ ਆਪਣੀ ਗਰੋਸਰੀ ਰੋਜ਼ਮਰਾ ਦੀ ਆਪਣੇ ਖਰਚੇ ਦੇ ਨਾਲ ਨਾਲ ਕੋਈ ਘਰ ਲੈਣਾ ਜਾਂ ਕੋਈ ਇਨਵੈਸਟ ਕਰਨੀ ਉਹਦੇ ਬਾਰੇ ਸੋਚ ਸਕਦਾ ਵਾ। ਸੋ ਉਹਦੇ ਆਰਥਿਕ ਹਾਲਾਤ ਬਿਹਤਰ ਵਾ ਨਿਊਜ਼ੀਲੈਂਡ ਦੇ ਮੁਕਾਬਲੇ ਆਸਟ੍ਰੇਲੀਆ ਵਿੱਚ, ਜਿਹਦੇ ਕਰਕੇ ਲੋਕੀ ਇੱਥੋਂ ਕੀਵੀਜ਼ ਜਿਹੜੇ ਆ ਨਿਊਜ਼ੀਲੈਂਡ ਦੇ ਲੋਕ ਉਹ ਮੂਵ ਕਰਕੇ ਆਸਟ੍ਰੇਲੀਆ ਨੂੰ। ਦੂਜਾ ਸਭ ਤੋਂ ਵੱਡਾ ਕਾਰਨ ਹੈ ਜੌਬ ਓਪਰਚੁਨਿਟੀਜ਼। ਨਿਊਜ਼ੀਲੈਂਡ 'ਚ ਕੰਮਾਂ ਦੇ ਹਾਲਾਤ ਵੀ ਲਿਮਟਡ ਆ, ਜਿਹਦੇ ਕਰਕੇ ਬੰਦਾ ਇੱਕ ਜੌਬ ਤੋਂ ਦੂਜੀ ਜੌਬ ਤੇ ਮੂਵ ਆਸਾਨੀ ਨਾਲ ਨਹੀਂ ਕਰ ਪਾਉਂਦਾ। ਜੇ ਉਹਨੂੰ ਘੱਟ ਪੈਸੇ ਮਿਲ ਰਹੇ ਆ ਤਾਂ ਉਹ ਘੱਟ ਤੇ ਹੀ ਟਿਕਿਆ ਰਹਿੰਦਾ ਕਿ ਹਾਂ ਮੈਨੂੰ ਜੌਬ ਹੱਲੇ ਹੋਰ ਆਪਸ਼ਨ ਨਹੀਂ ਆ। ਪਰ ਆਸਟ੍ਰੇਲੀਆ ਇੱਦਾਂ ਨਹੀਂ ਹੈ। ਆਸਟ੍ਰੇਲੀਆ ਤੁਹਾਨੂੰ ਕਾਫੀ ਓਪਰਚੁਨਿਟੀਜ਼ ਆ, ਜਿਹਦੇ ਕਰਕੇ ਹੈਲਥ ਕੇਅਰ ਸਿਸਟਮ, IT, ਹੋਰ ਟੈਕਨੀਕਲ ਜਿਹੜੇ ਫੀਲਡ ਹੈਗੇ ਆ, ਨਾਲ ਨਾਲ ਇੰਜੀਨੀਅਰਿੰਗ ਸੈਕਟਰ, ਆਰਕੀਟੈਕਟ ਦਾ ਕੰਮ, ਬਿਲਡਰ, ਸੋ ਇਹ ਬਹੁਤ ਸਾਰੇ ਜਿਹੜੇ ਸੈਕਟਰ ਵਾ ਜਿਹ 'ਚ ਕਾਫੀ ਓਪਰਚੁਨਿਟੀਜ਼ ਹੈਗੀਆਂ ਆਸਟ੍ਰੇਲੀਆ 'ਚ ਜੌਬਸ ਦੇ ਰਿਗਾਰਡਿੰਗ। ਤੇ ਤੀਜਾ ਜਿਹੜਾ ਮੇਨ ਫੈਕਟਰ ਵਾ ਉੱਥੋਂ ਦਾ ਰਹਿਣ ਸਹਿਣ, ਜਿੱਥੇ ਤੁਸੀਂ ਹੁਣ ਗਰੋਸਰੀ ਆਪਣੀ ਖਰਚੇ ਪੂਰੇ ਕਰ ਪਾਉਂਗੇ। ਮੰਨਿਆ ਸਿਡਨੀ ਮਹਿੰਗਾ ਵਾ, ਪਰ ਪੇ ਰੇਟ ਦੇ ਹਿਸਾਬ ਨਾਲ ਸੈਲਰੀ ਵੀ ਜ਼ਿਆਦਾ ਵਾ, ਤੇ ਜੇ ਸੈਲਰੀ ਜ਼ਿਆਦਾ ਤੁਸੀਂ ਬੜੇ ਆਰਾਮ ਨਾਲ ਉਹ ਚੀਜ਼ ਨੂੰ ਕਵਰ ਕਰ ਜਾਂਦੇ, ਜਿਹਦੇ ਕਰਕੇ ਲੋਕਾਂ ਨੂੰ ਇੰਨਾ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਨਹੀਂ ਪੈਂਦਾ, ਜੋ ਕਿ ਨਿਊਜ਼ੀਲੈਂਡ ਵਿੱਚ ਰਹਿ ਕੇ ਲੋਕਾਂ ਨੂੰ ਪੇਸ਼ ਕਰਨਾ ਪੈ ਰਿਹਾ ਵਾ। ਚੌਥਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਹੈਗਾ ਤੁਹਾਡਾ ਆਪਣਾ ਘਰ। ਜੇ ਨਿਊਜ਼ੀਲੈਂਡ ਤੁਸੀਂ ਅੱਜ ਦੀ ਤਰੀਕ ਘਰ ਲੈਣ ਬਾਰੇ ਸੋਚ ਰਹੇ ਆ ਤਾਂ ਬਹੁਤ ਮੁਸ਼ਕਲ ਆ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ। ਇੱਥੋਂ ਤੱਕ ਕਿ ਰੈਂਟ 'ਤੇ ਘਰ ਲੈਣਾ ਵੀ ਔਖਾ ਵਾ ਤੇ ਉਹਦਾ ਰੈਂਟ ਪੇ ਕਰਨਾ ਵੀ ਇੱਕ
ਆਮ ਫੈਮਿਲੀ ਵਾਸਤੇ, ਛੋਟੀ ਫੈਮਿਲੀ ਵਾਸਤੇ ਪੋਸੀਬਲ ਨਹੀਂ ਹੈ, ਜਿਹਦੇ ਕਰਕੇ ਲੋਕੀ ਮਾਈਗ੍ਰੇਟ ਕਰ ਰਹੇ ਆ ਆਸਟ੍ਰੇਲੀਆ ਨੂੰ। ਆਸਟ੍ਰੇਲੀਆ ਤੁਸੀਂ ਰੈਂਟ 'ਤੇ ਘਰ ਲੈਣ ਤਾਂ ਬੜੇ ਆਰਾਮ ਨਾਲ ਲੈ ਲਓਗੇ, ਪਰ ਤੁਸੀਂ ਆਪਣਾ ਘਰ ਬੜੇ ਵੀ ਆਰਾਮ ਨਾਲ ਲੈ ਸਕਦੇ ਆ। ਸੋ ਸਾਰਾ ਕਹਿੰਦੀ ਆ, ਮੰਨਿਆ ਮੈਨੂੰ ਬਹੁਤ ਦੁੱਖ ਵਾ ਨਿਊਜ਼ੀਲੈਂਡ ਤੋਂ ਦੂਰ ਹੋ ਕੇ, ਕਿਉਂਕਿ ਆਪਣੇ ਪਰਿਵਾਰ ਮੈਂਬਰਾਂ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ ਦੂਰ ਹੋਣਾ ਸੌਖਾ ਨਹੀਂ ਹੈ। ਪਰ ਇੱਥੇ ਆ ਕੇ ਕਹਿੰਦੀ ਮੈਂ ਆਸਟ੍ਰੇਲੀਆ ਜਿੱਥੇ ਆਪਣਾ ਘਰ ਲੈ ਪਾਈ ਆ, ਅਤੇ ਉਹਦੀਆਂ ਕਿਸ਼ਤਾਂ ਵੀ ਮੈਨੂੰ ਦੇਣ 'ਚ ਕਾਫੀ ਆਸਾਨੀ ਆ, ਅਤੇ ਚਾਹੇ ਮੈਂ ਸਿੰਗਲ ਮੋਮ ਆ, ਕਹਿੰਦੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਪਰ ਨਿਊਜ਼ੀਲੈਂਡ 'ਚ ਇੱਕ ਸਿੰਗਲ ਮੋਮ ਵਾਸਤੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹੋ ਜਿਹੀ ਗੱਲ ਬੈਨ ਨੇ ਦੁਹਰਾਈ ਹੈ ਕਿ ਨਿਊਜ਼ੀਲੈਂਡ ਮੇਰਾ ਦਿਲ ਦਾ ਟੁਕੜਾ ਵਾ, ਮੇਰਾ ਪਹਿਲਾ ਘਰ ਆ, ਪਰ ਆਸਟ੍ਰੇਲੀਆ ਨੇ ਮੈਨੂੰ ਮੇਰੇ ਉਹ ਸੁਪਨੇ ਕਹਿੰਦਾ ਸੱਚ ਕਰ ਦਿਖਾਏ ਆ, ਜਿਹੜੇ ਮੈਂ ਨਿਊਜ਼ੀਲੈਂਡ ਰਹਿ ਕੇ ਕਦੇ ਵੀ ਪੂਰੇ ਨਹੀਂ ਕਰ ਪਾਉਂਦਾ। ਅਤੇ ਮੇਰੇ ਜਿਹੜੇ ਆਮ ਖਰਚੇ ਆ, ਮੈਂ ਜਿਹੜਾ ਸਟਰਗਲ ਕਰ ਰਿਹਾ ਸੀ, ਉਹ ਹੁਣ ਮੇਰੇ ਲਈ ਮਾਮੂਲੀ ਗੱਲ ਆ, ਉਹਦੇ ਬਾਰੇ ਮੈਂ ਸੋਚਦਾ ਨਹੀਂ। ਇਸ ਕਰਕੇ ਜਿਹੜਾ ਕਹਿੰਦਾ ਮੈਂ ਕੰਮ ਦੇ ਨਾਲ ਨਾਲ ਉਹ ਅਤੇ ਉਹਦੀ ਘਰਵਾਲੀ ਜਿਹੜੇ ਕੰਮ ਕਰ ਰਹੇ ਆ, ਅਤੇ ਅਸੀਂ ਆਪਣਾ ਮਕਾਨ ਵੀ ਲੈ ਲਿਆ, ਅਤੇ ਅਸੀਂ ਸੋਚ ਰਹੇ ਹਾਂ ਬਿਜ਼ਨਸ ਇੱਥੇ ਖੋਲ੍ਹਣ ਬਾਰੇ, ਜੋ ਕਿ ਨਿਊਜ਼ੀਲੈਂਡ 'ਚ ਬੰਦਾ ਇੰਨਾ ਆਸਾਨੀ ਨਾਲ ਨਹੀਂ ਕਰ ਪਾਉਂਦਾ। ਸੋ ਇਹ ਜਿਹੜੀਆਂ ਗੱਲਾਂ ਵਾ, ਇਹ ਸੱਚ ਅਤੇ ਤੱਤਾਂ ਦੇ ਆਧਾਰ 'ਤੇ ਆ, ਇਸ ਨੂੰ ਮਜ਼ਾਕ ਵਿੱਚ ਨਹੀਂ ਲੈਣਾ, ਕਿਉਂਕਿ ਹੁਣ ਜਿਹੜੇ ਹਾਲਾਤ ਆ ਨਿਊਜ਼ੀਲੈਂਡ 'ਚ ਵਾਕਈ ਸਹੀ ਨਹੀਂ ਆ। ਇਹ ਇਕੱਲੇ ਨਿਊਜ਼ੀਲੈਂਡ ਦੀ ਨਹੀਂ, ਬਹੁਤ ਸਾਰੇ ਮੁਲਕ ਦੁਨੀਆ 'ਚ ਇਹੋ ਜਿਹੇ ਹਾਲਾਤਾਂ ਲੰਘ ਰਹੇ ਆ। ਪਰ ਨਿਊਜ਼ੀਲੈਂਡ ਜਿਹੜੀ ਕਦੇ ਸਟੇਬਲ ਇਕੋਨਮੀ ਮੰਨੀ ਜਾਂਦੀ ਸੀ, ਉਹ ਹੁਣ ਹਰ ਪ੍ਰਤੀ ਦਿਨ ਥੱਲੇ ਨੂੰ ਡਿੱਗਦੀ ਜਾ ਰਹੀ ਹੈ। ਸੋ ਜੇ ਤੁਸੀਂ ਨਿਊਜ਼ੀਲੈਂਡ ਆਉਣ ਦਾ ਸੋਚ ਰਹੇ ਆ, ਮੇਰੀਆਂ ਇਹਨਾਂ ਗੱਲਾਂ ਨੂੰ ਸੋਚ ਵਿਚਾਰ ਕੇ ਫਿਰ ਤੁਸੀਂ ਅਗਾਂਹ ਸਟੈਪ ਲੈਣਾ ਵਾ, ਕਿਉਂਕਿ ਇੱਥੇ ਜਿੱਥੇ ਕੰਮਾਂ ਦੀਆਂ ਓਪਰਚੁਨਿਟੀ ਨਿਊਜ਼ੀਲੈਂਡ 'ਚ ਮੁਸ਼ਕਲ ਹੋ ਰਹੀਆਂ ਵਾ, ਉੱਥੇ ਆਉਣ ਵਾਲੇ ਸਮੇਂ 'ਚ ਕੋਈ ਦੋ ਰਾਏ ਨਹੀਂ, ਇੱਥੇ ਪੱਕੇ ਹੋਣ ਦੇ ਨਾਲ ਨਾਲ ਇੱਥੇ ਰਹਿਣਾ ਵੀ ਮੁਸ਼ਕਲ ਹੋਏਗਾ। ਸੋ ਇਸ ਅਹਿਮ ਜਾਣਕਾਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤਾਂ ਕਿ ਲੋੜਵੰਦਾਂ ਤੱਕ ਪਹੁੰਚ ਸਕੇ। ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।